ਤੁਹਾਡਾ ਭਰਾ ਆ ਗਿਆ ਹੁਣ ਗਾਹ ਪਾਉਣਾ ਆਪਾਂ। ਲਓ ਬਈ ਕੁੱਟ ਪੈਣ ਦਾ ਪੂਰਾ ਪ੍ਰੋਗਰਾਮ ਬਣ ਗਿਆ ਜੀ। ਹੁਣ ਹੋਊਗੀ ਇੱਥੇ ਕਿਆ ਖੁੱਲੀ ਫਿਰ ਬੈਠ ਸੋਹਣੀਏ ਚੀਜ਼ ਦਿਲ ਨੂੰ ਜੋ ਲੱਗੇ ਝੱਟ ਜਿੱਤ ਲੈਂਦੇ ਯਾਰ ਮਾਰ ਦਿੰਦਾ ਹੈ ਕਾਨੀ ਦੇ ਫੋੜਦਾ ਫਰਾਟਾ। ਤਾਂ ਵੈਲਕਮ ਬੈਕ ਗਾਇਸ ਜੀ, ਕਿੱਦਾਂ ਸਾਰੇ? ਮੈਂ ਹੋਪ ਕਰਦਾ ਵਧੀਆ ਹੋਵੋਗੇ। ਤਾਂ ਤੁਸੀਂ ਸੋਚ ਰਹੇ ਹੋਣੇ ਆਪਾਂ ਤਿਆਰ ਹੋ ਕੇ ਕਿੱਥੇ ਜਾ ਰਹੇ ਹਾਂ। ਤਾਂ ਅੱਜ ਬਈ ਗੁਰਸੇਵਕ ਦਾ ਜੀਜਾ ਆਇਆ ਹੋਇਆ ਸੀਗਾ, ਉਹਨੂੰ ਸਮਾਨ ਦਿਵਾਉਣ ਜਾਣਾ ਜੀਐਸ ਵਾਲਿਆਂ ਕੋਲ। ਤਾਂ ਦੇਖਿਓ ਤੁਸੀਂ, ਤਾਂ ਆਪਾਂ ਯਾਰ ਕੱਪੜੇ ਲੈ ਕੇ ਆਏ ਸੀਗੇ, ਤਾਂ ਤੁਸੀਂ ਦੇਖ ਸਕਦੇ ਹੋ। ਘੈਂਟ ਆ ਨਾ ਲੋਰ, ਮੈਨੂੰ ਬੜੀ ਵਧੀਆ ਲੱਗੀ। ਤਾਂ ਚੱਲਦੇ ਆ ਹੁਣ ਆਪਾਂ ਪਟਿਆਲੇ, ਉੱਥੇ ਜਾ ਕੇ ਮਿਲਾਂਗੇ, ਆਪਣੀ ਆਈਟਮ ਨੂੰ ਚੱਕਦੇ ਆ। ਛੇਤੀ ਆ ਜਾ, ਭੱਜਿਆ। ਤਾਂ ਫਿਰ ਚੱਲਦੇ ਆ ਆਪਾਂ ਪਟਿਆਲੇ, ਤੁਹਾਨੂੰ ਉੱਥੇ ਜਾ ਕੇ ਮਿਲਦਾ। ਲੇਟ ਹੋ ਗਏ ਯਾਰ ਆਪਾਂ ਥੋੜ੍ਹੇ ਜਿਹੇ। ਆ ਜਾ ਦੇ ਲੋ ਵੀ ਬਾਬਿਓ, ਕਿਆ ਕਿੱਥੇ ਆ ਗਏ ਆਪਾਂ? ਕਵਾੜੀ ਮਾਰਕੀਟ ਖਜ਼ਾਨੇ ਚ ਆ ਗਏ, ਖਜ਼ਾਨੇ ਚ ਆ ਗਏ ਕਹਿੰਦੇ ਦੇਖੋ। ਤਾਂ ਜੋ ਹੁਣ ਤੁਹਾਨੂੰ ਦਿਖਾਊਗਾ, ਮੈਂ ਸਕੂਟਰੀ ਚਲਾ ਰਿਹਾ, ਬਾਅਦ ਚ ਮਿਲਦਾ ਮੈਂ। ਦੇਖੋ ਬਾਬਿਓ, ਇੱਧਰ ਗੱਡੀਆਂ ਖੜੀਆਂ, ਜੋ ਪੈ ਲਾਈਵ ਹੀ ਨੋ ਪੈ ਇੱਧਰ ਟਰੈਕਟਰ ਖੜਿਆ, ਪਤਾ ਨਹੀਂ ਕਿਹੜਾ ਜੋ ਖੜਿਆ, ਪਤਾ ਨਹੀਂ। ਸਹੀ ਗੱਲ ਜੀ, ਸਮਾਨ ਦਿਵਾਉਣ ਲੱਗੇ ਹੁਣ। ਬੜੀ ਖਤਰਨਾਕ ਚੀਜ਼ ਹੈ ਤਾਂ। ਹਾਂ ਮੇਰੇ ਕੋਲ ਬੰਦਾ ਆਇਆ ਸੀ ਚੰਡੀਗੜ੍ਹ ਤੋਂ, ਉਹ ਮੇਰੇ ਤੋਂ ਲੈ ਗਿਆ, ਉਹ ਲੈ ਕੇ ਚਲਾ ਗਿਆ ਯੂਪੀ। ਉੱਥੇ ਕਿਸੇ ਨੇ ਉਹਨੂੰ ਪੁੱਛਿਆ, ਕਹਿੰਦਾ ਕਿੰਨੇ ਦੀ ਲਾਈਟ ਲੈ ਕੇ ਆਇਆ ਬਈ ਤੂੰ? ਲਾਈਟ ਬਹੁਤ ਤੇਜ਼ ਹੈ। ਹਾਂ ਕਹਿੰਦਾ ਜੀ 5500 ਦੀ ਲਾਤੀ। 5500 ਦੀ। ਹਾਂ ਬੜੀ ਲੈਂਸ ਕਰਕੇ ਜ਼ਿਆਦਾ ਤੇਜ਼ ਆ। ਹਾਂ ਉਹ ਦੇਖੋ ਲਾਈਟ ਦੇਖਿਓ ਜੀ। ਮੇਰੇ ਕੋਲ ਕੁੜੀ ਆਈ ਤੁਹਾਡੇ ਵਰਗੀ, ਛੋਟੀ ਜਿਹੀ, ਮੇਰੇ 18 ਸਾਲ ਦੀ, ਕਰਨਾਲ ਤੋਂ। ਹਾਂ ਬਈ 130 ਦੀ ਲਾਈਟ ਲੈ ਕੇ ਆਈ ਹੈ। ਲਾਈਟ ਦੇਖੋ ਜੀ। ਤਾਂ ਦੇਖ ਸਕਦੇ ਹੋ, ਇਹ ਸਾਰਾ ਸਮਾਨ ਪਿਆ ਆਪਣਾ, ਇਹ ਤਾਂ ਭਾਈ ਜੀ ਰੋਜ਼ ਚੀਜ਼ ਨਹੀਂ ਆਉਂਦੀ, ਸਟਾਕ ਨਵਾਂ ਰੋਜ਼ ਨਹੀਂ ਆਉਂਦੀ, ਕਦੀ ਕਦਾਈ ਆਉਂਦੇ ਆ। ਦੇਖ ਸਕਦੇ ਹੋ, ਸਟਾਕ ਵਧੀਆ ਆ ਗਿਆ। ਇੱਕ ਉੱਪਰ ਆ ਗਈ ਹਮਰ ਲਾਈਟ, ਜਿਹਨੇ ਬਾਈ ਨੇ ਹਮਰ ਲਾਈਟ ਲਾਣੀ ਆ ਉੱਪਰ ਤੋਂ ਹਮਰ ਲਾਈਟ ਵੀ ਮਿਲ ਜੂਗੀ। ਫੁੱਲ ਸਟਾਕ ਆ। 3 ਹੋਰਨ ਵੀ ਪਏ ਆ, ਉਹ ਟ੍ਰੇਨ ਵਾਲੇ ਹੋਰਨ ਨਹੀਂ ਹੁੰਦੇ। ਫੋਰਡ ਦੀ ਜਾਲੀ ਵੀ ਆ ਉੱਥੇ ਆਪਣਾ। ਹੋਰ ਜਿਹੜੀ ਉੱਧਰ ਅਸੈਸਰੀ ਦਿਖ ਰਹੀ ਹੈ, ਤੁਸੀਂ ਦੇਖ ਲਓ, ਡੂਮ ਲਾਈਟਸ ਵੀ ਹੈਗੀਆਂ ਬੜੀਆਂ, ਸਾਰਾ ਸਿਸਟਮ ਪਿਆ। PCR ਸਪਲੈਂਡਰ ਲਾਈਟ ਸਭ ਪਿਆ। ਆਹ ਚੀਜ਼ ਆਪਾਂ ਲੈ ਕੇ ਜਾਵਾਂਗੇ ਕਦੀ, ਪਾਵਰ ਕੱਟ ਵਾਲਾ ਟਰੈਕਟਰ ਤੇ ਲਾਣਾ। ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਬਾਹਰ ਲਾਈਟ 300 ਦੇ ਸਟਾਰਟ ਆ, 300 ਦੇ ਸਟਾਰਟ ਆ। ਠੀਕ ਆ ਜੀ, ਠੀਕ ਹੈ। ਤਾਂ ਦੇਖਿਓ ਅੱਗੇ, ਤਾਂ ਇਹ ਪੈਡਲ ਵਾਲੀ ਰੇਸ ਵੀ ਪਈ ਆ 370 ਦੀ। ਤੁਸੀਂ LED ਵਾਲੇ ਦਾ 700 ਦੀ ਆ, ਹੈਵੀ ਪੂਰੀ ਆ। ਪੂਰਾ ਹੈਵੀ ਆ ਪਿੱਛੋਂ ਦਾ। ਤਾਂ ਦੇਖੋ ਤੁਸੀਂ, ਲਾਈ ਦਿਆ ਉਹ ਪਤਾ ਲੱਗੂਗਾ। ਮੈਂ ਤੁਹਾਨੂੰ ਜਿਵੇਂ ਪਿਛਲੇ ਬਲੌਗ 'ਚ ਗਿਆ ਸੀਗਾ, ਲਾਈਟ ਤਾਂ ਆਪਾਂ ਇਹੀ ਦਵਾਵਾਂਗੇ। ਲਾਈਟ ਬਹੁਤ ਜ਼ਿਆਦਾ, ਚਾਨਣਾ ਤਾਂ ਬਹੁਤ ਆ। ਗੁਰਸੇਵਕ ਨਿਊ ਆ, ਦੂਜੇ ਵਾਲਾ 700 ਦੀ ਆ। ਦੇਖੋ ਇਹਦਾ ਬਲੂ ਰਿੰਗ ਆ ਇਹਦੀ। ਤਾਂ ਇੱਕ ਇਹ ਪੀਸ ਆ ਜੀ, ਜਿਹੜਾ ਤੁਹਾਨੂੰ ਪਿਛਲੇ ਬਲੌਗ 'ਚ ਦਿਖਾਇਆ, ਦੇਖ ਲਓ ਇੱਕ ਵਾਰ। ਇਹ ਵੀ 700 ਦਾ ਹੀ, 700 ਫੁੱਲੀ ਮੈਟਲ ਪੀਸ ਆ ਜੀ ਸਾਰੇ। ਤਾਂ ਦੇਖਿਓ ਹੁਣ, ਤਾਂ ਬਲੂ ਰਿੰਗ ਆ। ਇਹ ਵਾਈਟ ਰਿੰਗ ਨਾਲ ਇਹਦੀ ਚਾਨਣਾ ਇਹਦਾ ਵੀ ਬਹੁਤ ਆ। ਚਾਨਣਾ ਵਾਧੂ। ਤਾਂ ਇੱਕ ਇਹਦੇ ਸਲਾਹ ਹੋ ਰਹੀ ਆ ਇਹ ਲੈਣ ਦੀ, ਕੜਾ ਮੱਚਦਾ ਇਹ 'ਚ, ਇਹ ਲੈਣ ਦੀ ਸਲਾਹ ਹੋ ਰਹੀ ਆ। ਤਾਂ ਦੇਖਿਓ ਅੱਗੇ। ਇਹਦਾ ਕੀ ਪ੍ਰਾਈਸ ਹੈ? ਇਹਦਾ ਕੀ ਪ੍ਰਾਈਸ ਹੈ? ਇਹ ਹੈਗਾ ਬੇਟੇ ਤਕਰੀਬਨ 1400 ਰੁਪਏ ਦਾ ਜੋੜਾ। 1400 ਦਾ ਜੋੜਾ, ਆਪਾਂ ਲੈਸ ਕਰਕੇ 1000 ਰੁਪਏ ਦਾ ਜੋੜਾ ਦੇ। ਠੀਕ ਹੈ। ਤਾਂ ਦੇਖੋ ਤੁਸੀਂ ਕਿੰਨਾ ਵਧੀਆ ਜਾਇਜ਼ ਰੇਟ ਆ। ਇਹ ਬੈਟਰੀ ਛੋਟੀ ਹੈ ਨਾ, ਸਕੂਟਰ ਦੀ ਬੈਟਰੀ ਹੈ। ਅੱਛਾ ਜੀ, ਛੋਟੀ ਬੈਟਰੀ ਤੇ ਤੇਜ਼ ਹੋਊਗੀ। ਉਹ ਤਾਂ ਹੈ ਆ ਜੀ ਫਰਕ। देखो जानना बिच पीली मचा है इसके। हाँ बिच पीली है ना यो इस तरह नहीं होने का भी जेड़ा है कड़ा यो ब्लू मचे बिच में वाइट होए वो नहीं मिलने कोई वो ਇਹਦੇ ਚ ਨਹੀਂ ਆਇਆ।
ब्लू पसंद नहीं करता, वाइट और येलो का कॉम्बिनेशन बना। ਇਹ ਕੱਲਾ ਔਰ ਰਿੰਗ ਮਚਾਇਓ ਅੰਕਲ ਇਹਦੀ ਰਿੰਗ ਕੱਲੀ। हाँ कलर ਆ ਦੇਖੋ ਬਈ ਰਿੰਗ ਤਾਂ ਕਿੰਨੀ ਘੈਂਟ ਆ। ਜਿਵੇਂ ਮੇਰੇ ਬਹੁਤ ਸਾਰੀ ਲਾਈਟਾਂ ਆ ਉਹਨਾਂ ਕੋ ਵਾਈਟ ਵਾਲੀ ਦਾ ਰਿੰਗ ਬੜੀ ਸਿਰਾ ਬਾਈ। ਤਾਂ ਇੱਕ 60 ਫਾਰਮ ਚ ਪੈ ਜੂਗੀ, ਪੁਰਾਣੇ ਕੋਲਿਆਂ ਚ ਰੀਜਨਲ ਕੋਲਿਆਂ ਪੈ ਜੇ। ਓਰੀਜਨਲ ਕੋਲਿਆਂ ਚ ਪੈ ਜੂਗੀ। ਇਹਦੀ ਬ੍ਰਾਈਟਨੈਸ ਬਹੁਤ ਆ। हाँ रे मैंने बता दिया। ਨਹੀਂ ਕੋਲਿਆਂ ਦੇ ਵਿੱਚ ਜਿਵੇਂ ਹੋਊਗੀ ਵਿੱਚ ਫਿੱਟ ਹੈ। 2 दिन हो गया। ਰਿੰਗ ਬੜੀ ਸਿਰਾ ਮੱਚਦੀ ਆ ਬਾਈ ਇਹਦੀ। ਚੱਲ ਦੇਖਦੇ ਆਂ ਜੇ ਆਪਣਾ ਮਨ ਬਣਾਇਆ ਉਹ ਪਵਾ ਦੇਂਗੇ ਆਪਾਂ। ਮਚਾਇਓ ਅੰਕਲ ਇਹਨੂੰ ਵੀ ਮੜ ਜਾ। एक मिनट पहले चाह पी। ਠੀਕ ਹੈ ਜੀ, ਅੰਕਲ ਨੇ ਚਾਹ ਦੀ ਸੇਵਾ ਕੀਤੀ ਤਾਂ ਚਾਹ ਚੂ ਪੀ ਕੇ ਮਿਲਦੇ ਆ। ਤਾਂ ਲੈ ਵੀ HRD ਲਾਈਟ ਬੰਪਰ ਤੇ ਲਾਣੀ ਹੈ ਕਿ ਤੁਹਾਨੂੰ ਕਿੱਥੇ ਲਾਣੀ ਹੈ? ਬੰਪਰ ਤੇ ਤਾਂ ਬੜੀ ਸੋਹਣੀ ਲੱਗੂਗੀ ਹੈ ਜੇ ਲਾਣੀ ਹੈ ਤੁਹਾਨੂੰ। ਵਾਈਟ ਵੀ ਹੋ ਜਾਂਦੀ ਹੈ। ये वाइट हो फुल लाइट दे। अच्छी फुल लाइट दे। ਇਹ ਵਿੱਚ ਚਿੱਟੀ ਲਾਈਟ ਹੋ HRD ਲਾਈਟ ਹੋਏਗੀ ਜਿੱਜੂ ਬਾਹੀ ਮੈਂ ਚੱਲ ਕਾ ਉਨਾ ਇਸਕਾ ਜਾਨਾ ਓਨੀ ਤੇਜ਼ ਹੋ ਜੂਗੀ ਇਹ। ਫੜੀ ਯਾਰ ਤਾਂ ਬਾਈ ਇਹਨਾਂ ਨੂੰ ਜ਼ਿਆਦਾ ਨੌਲੇਜ ਆ। ਲਾਈਟ ਤਾਂ ਇਹ ਬਹੁਤ ਸੋਹਣੀ ਹੈ। ਜੇ ਤਾਂ ਠੰਡੀ ਰਾਹ ਚਾਨਣਾ ਘੱਟ ਹੋਊਗਾ ਹੁਣ ਲੋਕ ਤੁਸੀਂ ਕਿਉਂਕਿ ਕੋਈ ਵੀ ਚਾਨਣਾ ਘੱਟ ਹੈ ਜਿੰਨੀ ਪੱਖੇਗੀ ਉਨਾ ਇਸਕਾ थोड़ा चल सीधा करो फोकस द्वार पे। ਇਹ ਵੱਧਦਾ ਜਾਏਗਾ ਨਾ ਯਾਰ। ਇਹ ਵੱਧਦਾ ਜਾਏਗਾ, ਇਹ ਹੌਲੀ ਹੌਲੀ ਵੱਧ ਰਿਹਾ ਉਹ ਦੇਖੋ। ये कुछ स्किंट लेंदी है सर। ये HRD नो HRD बोलते हैं ना। वो देखो लाइट तेज है। ਕੋਈ और तेज हो गई। वो देखो तेज हो रही है। ਬਹੁਤ ਫਰਕ ਪਿਆ वो देखो उधर होगी ਕਾਫੀ। तेज हो ਜਿੰਨੀ ਪੱਖੇਗੀ ਹਲੀ ਉਹ ਤੇਜ਼ ਹੋਏਗੀ। ਇਹ ਚੀਜ਼ ਬੜੀ ਬੰਬ ਲੱਗਦੀ ਹੈ ਲਾਈ ਵੀ। क्लास 12 ਇਹਨਾਂ ਚ ਤਾਂ ਮੇਰੀ ਇਹ ਚੋਇਸ ਆ ਫਸਟ। ਨਾ ਉਹ ਵੱਡੀ ਵਾਲੀ ਦਾ ਉਹ ਠੀਕ ਰਹੇ। ਇਹ ਘੈਂਟ ਲੱਗੂਗੀ ਇਹ ਵਾਲੀ। ਤੇ ਐਵੇਂ ਕਰਨਾ 2 ਇਹ ਲੈ ਲਓ ਔਰ 2 ਇਹ ਲੈ ਲਓ, ਨਾਲੇ ਸੋਹਣੀ ਵੀ ਲੱਗੂਗੀ। ਇਹ ਤਾਂ ਮੈਂ ਲੈਣੀ ਆ। ਅੰਕਲ ਇਹ ਮਚਾ ਕੇ ਦਿਖਾ ਦਿਓ। ਇਹ ਨਵੀਂ ਆਈ ਹੈ ਨਾ ਲਾਈਟ, ਉਹਦਾ ਮਚਾ ਕੇ ਰਿੰਗਰ ਉਹ ਮਚਾ ਕੇ ਦਿਖਾ ਦਿਓ। ਇੱਕ ਬਲੈਕ ਜੀ ਲੈਵੀਟੇਸ਼ਨ ਹੋਗਾ ਉਹ ਕਰਾ ਲਓ। ਸਮੋਕ ਟੇਪ ਬਲੈਕ ਲੱਗੇਗਾ ਰੇ ਜਿਹਨੂੰ ਕਾਲੀ ਵਾਲੇ ਵਾਈਟ ਵੀ ਚਲਾਣੀ। ਉਹ ਕੜਾ ਵੀ ਚਲਾ ਦਿਓ, ਚੱਲ ਜੇਗੀ ਗੁਰਸੇਵਕ। ਉਹ ਦੇਖ ਇਹ ਹੁਣ ਦੇਖੀ ਚੱਕ। ਹੁਣ ਹੋਰ ਵੀ ਬੰਬ ਲੱਗ ਰਹੀ ਹੈ ਲਾਈਟ। ਤਾਂ ਇਹ ਲੈ ਲਿਆ ਆਪਾਂ ਨੇ 2, ਇੱਕ ਉਹ ਦੂਜੀ ਛੋਟੇ ਵਾਲੀ, ਇੱਕ ਉਹ ਦੂਜੀ। रेट होलसेल रखा जी यूट्यूब पे बोले वे सारी चीज़ां दे सारे पंजाब ऑल इंडिया सारे ਨੂੰ पता रेट भी जीएस ट्रैक्टर ਦੇ ਕੀ ਰੇਟ ਹੈ। ਇਹ ਕਿੰਨੇ ਦੀ? ਇਹ 800 ਵੈਸੇ 2000 5500 ਦੀ ਜੋੜਾ ਕਿੰਨੇ ਦਾ ਜੀ? 1600 ਉਹ ਚੈੱਕ ਹੋ ਗਿਆ ਨਾ। ਅੰਕਲ ਕਹਿੰਦੇ ਵੀ ਇਹ ਜਿਹੜੇ ਛੋਟੇ ਵਾਲੇ ਆ 160 ਪੀਸ ਵਿਕ ਜੇ ਆ ਇੱਕ ਦਿਨ ਚ। 160 ਵੀ ਤਾਂ ਬਾਈ ਜਿਹੜੇ ਨਵੇਂ ਵਿਊਅਰਸ ਆਪਣੇ ਚੈੱਕ ਕਰੋ, ਛੇਤੀ ਆਓ ਸ਼ੋਪ ਤੇ। ਪਰ ਰੇਟ ਪੂਰੀ ਘੱਟ ਦੇ ਬਸ ਇਹਨਾਂ ਜਿਹੜੀ ਬਾਤ ਹੈ। ਪਰ ਜ਼ਰੂਰ ਵੀ ਆਹ ਦੇਖੋ ਬਾਈ ਓਕੇ ਜੀ ਵੈਸੇ ਇਹ ਬੈਟਰੀ ਹੈ ਨਾ। ਤਾਂ ਦੇਖ ਸਕਦੇ ਹੋ ਓਰੀਜਨਲ ਲਾਈਟ ਫਾਰਮ ਟਰੈਕ ਦੇ ਉਹਦੇ ਆਪਣੇ ਵਾਲੇ ਕੋਲਿਆਂ ਪੈ ਜੇਗੀ ਜੋ ਬਣਾ ਦੇ। ਆਹ ਦੇਖੋ ਬਾਈ ਬ੍ਰਾਈਟਨੈਸ ਇਹਦੀ ਬਹੁਤ ਆ। ਦੇਖੋ ਚਾਨਣਾ ਫਿਰ ਇੱਕ 2 ਬਾਈ ਬ੍ਰਾਈਟਨੈਸ ਚੈੱਕ ਕਰੋ। ਹਲੋ ਜੀ ਆਇਓ ਇਹ ਰਿੰਗ ਆ ਗਈ, ਇਹ ਰਿੰਗ ਆ ਗਈ ਦੂਜੀ ਮਚਾਇਓ। ਆਹ ਦੇਖੋ ਲੁੱਕ। इसमें रिंग वाइट भी मजा आए। ਇਹ ਹੋਰ इसकी ब्राइटनेस बहुत ज्यादा। ਨਵੀਂ ਆਈ किन्ने के? ਮੈਨੂੰ ਇਹਦਾ ਰੇਟ ਇਹ ਆਈ ਹੈ ਹਜੇ ਦਿੱਤੀ ਨਹੀਂ ਕਿਸੇ ਨੂੰ ਹੈ ਜੀ। ਤਾਂ ਉਹ ਸਟੀਅਰਿੰਗ ਜੋਬ ਨੇ ਲਾਇਆ, ਤਾਂ ਇਹ ਦੂਜਾ ਸੋਨਾਲੀਕਾ ਵਾਲਾ ਫਰਕ। छोटा ਉੱਪਰਲਾ ਛੋਟਾ ਇਹ ਸੋਨਾਲੀਕਾ ਵਾਲਾ ਛੋਟਾ। ਅਰੇ ਉਹ ਥੱਲੇ ਵਾਲੀ ਇਹ ਤਾਂ ਲੱਗਣੀ ਨਹੀਂ। ਹਾਂ ਜੋਬ ਨਾਲੇ ਨਾਲ ਦਾ ਸਟੀਅਰਿੰਗ ਵੀਲ ਪਸੰਦ ਆ ਗਿਆ। ਹਾਂ 30% ਘੈਂਟ ਬਣ ਗਿਆ ਹੋਰ ਟਰੈਕਟਰ। पर स्टीयरिंग उतना रहना नहीं है जितना होना चाहिए। पावर स्टीयरिंग ਦਾ ਕਰਨੇ ਦੇ ਘੈਂਟ ਆ। ਚਲੋ ਪੁਰਾਣੇ ਮਾਡਲ ਦਾ 750 ਦਾ ਵੀਲ ਆ। ਰੇਟ ਬਾਈ ਥੋੜੇ ਜੇ ਉੱਪਰ ਥੱਲੇ ਹੁੰਦੇ ਆ ਰੇਟ। ਹਾਂ ਲੋਹਾਈ 90 ਕਿਲੋ ਹੋ ਗਈ। ਬਾਈ ਕਿੰਨੇ ਲੈ ਕੇ ਤਾਂ मैं पता नहीं 720 30 का लेगा।
ਇਹ ਇੱਕ ਵੀਲ ਲੈਣਾ ਆਪਾਂ ਨੇ। ਦੱਸੋ ਜੀ ਹੁਣ ਮਾੜਾ ਮੋਟਾ ਲਿਆ ਥੋੜੀ ਬਹੁਤੀ। ਤਾਂ ਹੁਣ ਆਪਾਂ ਉਹ ਚੀਜ਼ ਲੈਣ ਆਵਾਂਗੇ, ਤਾਂ ਬਾਈ ਨੂੰ ਕਹਿਤਾ, ਬਾਈ ਕਹਿੰਦਾ ਜਾਂ ਮਰਜੀ ਆ ਜੀ। ਤਾਂ ਇਹ ਲੈ ਲਿਆ ਆਪਾਂ ਲੈਟ। ਇਹ ਰਹੀ ਇਹਦੀ ਸ਼ੋਪ ਦੀ ਡਿਟੇਲ, ਨੰਬਰ ਬਾਈ ਦੇਖੋ ਸਾਰੇ ਜਾ ਕੇ।